पर मैं थोड़ा जा पहला तुहानू पिछे ले जा। दो दहाकियां तो पंजाब दी जवानी ने, पंजाब दी नौजवानी ने बड़ी उथल पुथल देखी है पंजाब च। तुसी ये देखो, असी खाड़कूवाद भी हंडाया, खाड़कूवाद तो बाद असी बहुत ज़्यादा जुलम हंडाए जिहड़े स्टेट ने साडे ते कीते। उदू बाद असी नशियां नू भी आपदे उत्ते हंडाया। गल ये आ भी जवानी ने नशे कीते ते साडे बजुर्गां ने उह सरिंजां वालियां नशियां दियां जिहड़ियां लाशां सी उहनां नू जाके संस्कारिया ते बजुर्ग नहीं हारे। फिर बजुर्गां ते समें समें तो सरकारां खेती दे काले कानून पैदा कर दियां रहियां, उहनां ते लागू कर दियां रहियां, बजुर्ग फिर भी नहीं हारे। अज प्रवास का मसला, साडी जवानी जिहड़ी पंजाब दी, देखो हर बंदा ये कहिंदा मैं IELTS करके भाई बाहर कनेडा अमरीका आस्ट्रेलिया वग जा, या कोई स्टूडेंट वीजे ते जा रहे आ, साडा सरमाया भी जा रहा, बजुर्ग उहनां नूं पैसे इकट्ठे कर करके दे रहे आ, फिर भी बजुर्ग नहीं हारे। हुण अज जिहड़ा ऑर्डिनेंस किसानी ते सरकार ने फिर लाता साडे उत्ते, बजुर्ग फिर नहीं हारे, बजुर्ग फिर ट्रालियां च बैठे आ, बजुर्ग फिर धरनिया ते बैठे आ। पर जवानों हुण थोनू वंगारदे आ असीं, टाइम आ थोड़ा, हुण कल्ले 80-70 साल वाले बजुर्ग ना रह जाण धरनिया ते, आपां छंभू बार्डर ते पंजाब दा बार्डर सील करिए, बंद करिए 25 तरीक नूं, ले आ जाओ भाई जिहदे जिहदे च दम आ, जिहड़ा जिहड़ा आपदे जमीर नूं अंदर ज्यौंदा रखी बैठा, ते जिहड़ा जिहड़ा कहिंदा मैं इस धरती दा पंजाब दा पुत आ ते आपदे बजुर्गां लई खड़ा, या आपदे प्यो नूं आपदा प्यो मन्नदा, आ जाओ फिर जिहड़े जिहड़े आ सकदे आ 25 तरीक नूं सवेरे 10:30 शंभू बार्डर तों पहलां आपां हाईवे जाम कर दांगे। दिल्ली वालिआं नूं वड़न नहीं देना, क्योंकि जे असीं नहीं उठे, जे असीं नहीं जाके, साडी होंद, साडा पंजाब, साडी मिट्टी, साडी मां बोली, साडे पाणी, भाई जी सब कुछ तुहाडे तों लै जाणगे। हुण तुसीं आप ये गल आ भी बजुर्गां ने बथेरा कुछ हंडालिया, हंडाया जवानी ने आपदे उत्ते, पर भुगतिया बजुर्गां ने आ। हुण जवानी दी असल जिहड़ी लड़ाई आ उह साडे जवानां दी आ, बजुर्गां नूं माण कराइए, बजुर्ग साडे ते माण करन भी यार साडे पुत आ, साडे धीआं भी आउणगीआं उत्थे साडीआं, उन्नीआं ही साडीआं, मैं तां जिवें साडी कोई कुड़ी आ उहनूं भी बाई कहिंदा ते मुंडे नूं भी बाई कहिंदा, साडे तां सारे इह कल्चर ही आए आ भी बाई मुंडे नूं भी ते कुड़ी नूं भी, ते साडे उत्थे जिहड़ीआं साडीआं धीआं भैणां उह भी आउणगीआं ते जवान भी पहुँचण। बाई जी जदों तक दिल्ली नहीं हिलदी, असीं जिहड़े मर्जी पिंड बैठे रहिए, सानूं सट दिल्ली मारदी आ, असीं बहि जांदे आ बहिमण दवाने, असीं बहि जांदे आ बठिंडे ਪੁੱਛੋ ਕੈਂਚੀਆਂ ਤੇ ਮਾਨਸਾ ਕੈਂਚੀਆਂ ਤੇ ਪਟਿਆਲੇ, ਇੱਥੇ ਸਾਨੂੰ ਕੁਛ ਨਹੀਂ ਮਿਲਣਾ, ਉਹ ਤਾਂ ਚਾਹੁੰਦੇ ਆ ਤੁਸੀਂ ਅੰਦਰ ਜੋ ਮਰਜ਼ੀ ਕਰੀ ਜਾਓ ਆਪਦੇ ਪੰਜਾਬ ਦੇ, ਸਾਨੂੰ ਦਿੱਲੀ ਨੂੰ ਸੱਟ ਮਾਰਨੀ ਪੈਣੀ ਆ। ਜੇ ਉਹਨਾਂ ਨੇ ਸਾਡੇ ਸਿਰ 'ਚ ਡਾਂਗ ਮਾਰੀ ਆ ਨਾ, ਤਾਂ ਸਾਨੂੰ ਭਰਾਉਣੀ ਪੈਣੀ ਆ ਨਾਲ ਉਹਨਾਂ ਦੇ, ਇਹ ਫਿਰ ਕਿਤੇ ਜਾ ਕੇ ਲੋਟ ਆਉਣੇ ਆ। ਬਾਕੀ ਮੇਰੀ ਤੁਹਾਨੂੰ ਅਰਦਾਸ ਵੀ ਆ ਅਤੇ ਮੇਰੀ ਤੁਹਾਨੂੰ ਵੰਗਾਰ ਵੀ ਆ ਵੀ ਤੁਸੀਂ ਆਓ, ਆਪਾਂ ਸ਼ੰਭੂ ਬਾਰਡਰ ਕਰੀਏ ਸੀਲ, ਉਹਦੇ ਰੋਡ ਸੀਲ ਕਰੀਏ, 20 ਮਿੰਟਾਂ 'ਚ ਦਿੱਲੀ ਹਿੱਲ ਜੂਗੀ, ਅਤੇ ਜੇ ਨਾ ਹਿੱਲੀ ਤੁਹਾਡੇ ਸਾਹਮਣੇ ਆ। ਬਾਕੀ ਲੱਖਾ ਬਾਈ ਤੁਹਾਡੇ ਨਾਲ ਕਰਦੇ ਆ ਗੱਲ, ਅਤੇ ਅਸੀਂ ਤਾਂ ਹੁਣ ਜਿਹੜਾ ਲਾਮਬੰਦ ਹੋ ਰਹੇ ਹਾਂ, ਇੱਕ ਏਕਾ ਲੈ ਕੇ ਆ ਰਹੇ ਹਾਂ, ਇਦੂ ਬਿਨਾਂ ਗੱਲ ਨਹੀਂ ਬਣਨੀ। ਸਾਰੀਆਂ ਪਾਰਟੀਆਂ ਨੂੰ, ਸਾਰੇ ਵਰਗਾਂ ਨੂੰ, ਸਾਰੇ ਜਿਹੜੇ ਸਾਡੇ ਬੁੱਧੀਜੀਵੀ ਆ, ਸਾਡੇ ਲੋਇਰਸ ਆ, ਜਾਂ ਸਾਡੇ ਡਾਕਟਰਸ ਆ, ਸਟੂਡੈਂਟਸ ਆ, ਸਭ ਕਿਸੇ ਨੂੰ ਇਹ ਵੰਗਾਰ ਆ ਵੀ ਸਾਡੇ ਲਈ ਆਓ, ਸਾਡੇ ਨਾਲ ਖੜੋ, ਵੀ ਹੈਵ ਟੂ ਬੀ ਟੁਗੈਦਰ, ਟੁਗੈਦਰ ਵੀ ਕੈਨ ਡੂ ਸਮਥਿੰਗ। ਜੇ ਅਸੀਂ ਟੁਗੈਦਰ ਨਹੀਂ ਹਾਂ, ਜੇ ਅਸੀਂ ਇਕੱਠੇ ਨਹੀਂ ਹਾਂ, ਕਲੈਕਟਿਵ ਕੌਨਸ਼ੀਅਸ ਨਹੀਂ ਹਾਂ, ਫਿਰ ਅਸੀਂ ਤੁਰੇ ਫਿਰਾਂਗੇ, ਸਾਨੂੰ ਕੁਛ ਨਹੀਂ ਮਿਲਣੇ। ਆਪਦੇ ਹੱਕਾਂ ਲਈ ਪਹਿਲਾਂ ਜਾਗੋ, ਆਪਦੀਆਂ ਮੰਗਾਂ ਤਾਂ ਹੀ ਪਤਾ ਲੱਗਣਗੀਆਂ ਤੁਹਾਨੂੰ, ਜੇ ਤੁਹਾਨੂੰ ਤੁਹਾਡੇ ਹੱਕਾਂ ਬਾਰੇ ਪਤਾ ਹੋਊਗਾ। ਸੋ ਇੰਨੀ ਕੁ ਗੱਲ ਮੈਂ ਤੁਹਾਡੇ ਨਾਲ ਕਰਨੀ ਸੀ, ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਹਮੇਸ਼ਾ ਹੀ। ਸਤਿ ਸ਼੍ਰੀ ਅਕਾਲ ਜੀ। ਹਾਂ ਮੇਰੇ ਸਾਥੀਓ, ਜਿਸ ਤਰ੍ਹਾਂ ਬਾਈ ਦੀਪ ਨੇ ਦੱਸਿਆ ਕਿ 25 ਤਰੀਕ ਨੂੰ ਸ਼ੰਭੂ ਬਾਰਡਰ 'ਤੇ ਆਉਣ ਦਾ ਸੱਦਾ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਹਰ ਵਰਗ ਨੂੰ ਦਿੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਆਪਾਂ ਕਰੀਏ। ਬਿਲਕੁਲ ਜਿਸ ਤਰ੍ਹਾਂ ਬਾਈ ਦੀਪ ਨੇ ਕਿਹਾ ਕਿ ਆਪਾਂ ਨੂੰ ਦਿੱਲੀ ਨੂੰ ਸੱਟ ਮਾਰਨੀ ਪੈਣੀ ਹੈ। ਚਲੋ ਕਿਸਾਨ ਜਥੇਬੰਦੀਆਂ ਦਾ ਇੱਕ ਅੱਡ ਪ੍ਰੋਗਰਾਮ ਹੈ, ਉਹਨਾਂ ਨੇ ਅੱਡ ਕਿਹਾ ਕਿ ਅਸੀਂ ਪਹਿਲਾਂ ਪੂਰੇ ਪੰਜਾਬ ਨੂੰ ਬੰਦ ਕਰਾਂਗੇ 25 ਨੂੰ। ਫਿਰ ਉਹਨਾਂ ਦਾ ਅੱਜ ਦਾ ਜਿਹੜਾ ਅੱਜ ਦੁਬਾਰਾ ਮੀਟਿੰਗ ਸੀ ਜਥੇਬੰਦੀਆਂ ਦੀ, ਅੱਜ ਮੈਨੂੰ ਇਹ ਵੀ ਪਤਾ ਲੱਗਿਆ ਕਿ ਉਹਨਾਂ ਨੇ 1 ਤਰੀਕ ਤੋਂ ਲਗਾਤਾਰ ਅਣਮਿੱਥੇ ਸਮੇਂ ਦੇ ਲਈ ਜਿਹੜੀਆਂ ਰੇਲਾਂ ਨੇ
ਉਹਨਾਂ ਨੂੰ ਰੋਕਣ ਦਾ ਪ੍ਰੋਗਰਾਮ ਬਣਾਇਆ ਵੀ ਅਸੀਂ ਉਹਨਾਂ 'ਚ ਰੇਲਾਂ ਦਾ ਰੋਕਾਂਗੇ, ਘੜਾਓ ਕਰਾਂਗੇ, ਰੋਕਾਂਗੇ ਜਿੰਨਾ ਚਿਰ ਕੋਈ ਇਹ ਵਾਪਸ ਨਹੀਂ ਹੁੰਦਾ। ਸੋ ਗੱਲ ਸਾਥੀਓ ਇਹ ਹੁੰਦੀ ਆ ਕਿ ਲੜਾਈ ਆ ਨਾ ਜਿਹੜੀ, ਥੋੜ੍ਹਾ ਸਮਝੋ। ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਕਿ ਸਮਝੇ ਬਿਨਾਂ ਲੜਾਈ ਲੜੀ ਨਹੀਂ ਜਾਣੀ। ਲੜਾਈ ਨਿਰਣਾਇਕ ਹੈ, ਲੜਾਈ ਅਸੀਂ ਇੱਕ ਪਾਸੇ ਸਾਡੀ ਜ਼ਿੰਦਗੀ ਹੈ, ਇੱਕ ਪਾਸੇ ਸਾਡੀ ਮੌਤ ਆ। ਅੱਗੇ ਵੱਧ ਕੇ ਅਸੀਂ ਜ਼ਿੰਦਗੀ ਹਾਸਲ ਕਰ ਸਕਦੇ ਹਾਂ ਆਉਣ ਵਾਲੀਆਂ ਨਸਲਾਂ ਲਈ, ਪਿੱਛੇ ਹਟ ਕੇ ਸਾਡੀ ਮੌਤ ਨਿਸ਼ਚਿਤ ਆ। ਜੇ ਬਾਈ ਨੇ ਗੱਲ ਕੀਤੀ, ਮੈਂ ਵੀ ਵਾਰ ਵਾਰ ਗੱਲ ਕਰਦਾ ਕਿ ਸਾਡੀ ਹੋਂਦ ਹਸਤੀ ਦੀ ਲੜਾਈ ਹੈ, ਜਿਹੜਾ ਸਾਡੀ ਹੋਂਦ ਹਸਤੀ ਨੂੰ ਮਿਟਾਉਣ 'ਤੇ ਤੁਰੇ ਹੋਏ ਆ। ਸੋ ਅਗਲੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਤੁਹਾਨੂੰ ਸਾਰਿਆਂ ਨੇ ਧਿਆਨ 'ਚ ਰੱਖਿਓ ਕਿ ਕਈ ਵਾਰੀ ਅਸੀਂ ਕੀ ਹੁੰਦਾ ਨਾ ਕਿ ਇੱਕ ਵਾਰੀ ਯਾਰ ਅਸੀਂ ਅੱਜ 25 ਨੂੰ ਹੰਬਲਾ ਮਾਰਿਆ, ਇਕੱਠੇ ਹੋ ਗਏ, ਟਰੈਕਟਰ ਟਰਾਲੀਆਂ ਭਰ ਲਿਆਏ, ਗੱਡੀਆਂ ਭਰ ਲਿਆਏ, ਫਿਰ ਆਉਣ ਵਾਲੇ ਸਮੇਂ 'ਚ ਅਸੀਂ ਦੇਖ ਲੈਣਾ ਵੀ ਹੁਣ ਇੱਕ ਦਿਨ ਅਸੀਂ ਹਾਜ਼ਰੀ ਲਵਾਏ। ਬਸ ਨਹੀਂ, ਆਪਾਂ ਨੂੰ ਲੜਾਈ ਲੰਮੀ ਲੜਨੀ ਪੈਣੀ ਆ। ਇਹ ਤੋਂ ਅੱਕਿਓ ਨਾ, ਥੱਕਿਓ ਨਾ, ਕੋਈ ਗੱਲ ਨਹੀਂ। ਤੁਸੀਂ ਆਪਣਾ ਜਿਹੜੇ ਕੰਮ ਕਾਰ ਆ ਉਹ ਵੀ ਸਮੇਂ ਸਮੇਂ 'ਤੇ ਕਰਦੇ ਰਹੋ। ਆਪਾਂ ਇਹ ਨਹੀਂ ਕਹਿੰਦੇ ਵੀ ਕੰਮ ਕਾਰ ਛੱਡ ਕੇ ਇੱਧਰ ਹੀ ਆ ਜਾਓ, ਪਰ ਮੈਂ ਕਹਿੰਦਾ ਵੀ ਸਾਨੂੰ ਅੱਕਣ ਦੀ ਥੱਕਣ ਦੀ ਲੋੜ ਨਹੀਂ ਹੈਗੀ। ਅਸੀਂ ਇਹ ਲੰਬੀ ਲੜਾਈ, ਕਿਉਂਕਿ ਆਪਾਂ ਜਾਣਦੇ ਹਾਂ ਤਾਨਾਸ਼ਾਹੀ ਹਕੂਮਤ ਆ ਜਿਹੜੀ ਦਿੱਲੀ ਦੇ ਵਿੱਚ ਬੈਠੀ ਆ, ਇੰਨਾ ਸੌਖਾ ਨਹੀਂ ਮੰਨਣਾ। ਜੇ ਆਪਾਂ ਨੂੰ ਐਂ ਲੱਗਦਾ ਕਿ ਜੇ 25 ਨੂੰ ਅਸੀਂ ਬੰਦ ਕਰਕੇ ਤਾਂ ਲੜਾਈ ਲੰਬੀ ਲੜੂਗੀ, ਥੋੜ੍ਹਾ ਸਬਰ ਅਤੇ ਤਹੱਮਲ ਰੱਖਿਓ। ਸਬਰ ਨਾਲ ਲੜਾਈਆਂ ਜਿੱਤੀਆਂ ਜਾਂਦੀਆਂ। ਜਦੋਂ ਅਸੀਂ ਯਕਦਮ ਕਾਹਲੀ ਕਰਦੇ ਹਾਂ, ਇਹ ਰੋਟੀ ਦੀ ਬੁਰਕੀ ਤਾਂ ਹੈ ਨਹੀਂ ਕਿ ਆਪਾਂ ਚੱਕ ਕੇ ਅੱਜ ਆਪਾਂ ਨੂੰ ਥਾਲ ਦੇ ਵਿੱਚ ਪਈਰ ਚੱਕ ਕੇ ਮੂੰਹ 'ਚ ਪਾ ਲੈਣੀ ਹੈ। ਨਹੀਂ, ਇਹੋ ਜਿਹੀਆਂ ਲੜਾਈਆਂ ਲੜਨ ਦੇ ਲਈ ਸੰਘਰਸ਼ ਜਦੋਂ ਚੱਲਦੇ ਨੇ ਤਾਂ ਸੰਘਰਸ਼ ਬਹੁਤ ਕਈ ਵਾਰੀ ਲੰਮੇ ਹੋ ਜਾਂਦੇ ਨੇ। ਉਦੋਂ ਅਸੀਂ ਅੱਕੀਏ ਨਾ ਥੱਕੀਏ ਨਾ। ਖਾਸ ਕਰਕੇ ਨੌਜਵਾਨਾਂ ਦੀ ਕਹਾਵਤ ਹੁੰਦੀ ਹੈ ਕਿ ਅਸੀਂ ਅੱਜ ਹੰਬੜਾ ਮਾਰਿਆ ਅਤੇ ਕੱਲ੍ਹ ਨੂੰ ਸਾਨੂੰ ਇਹਦਾ ਕੋਈ ਨਾ ਕੋਈ ਸਿੱਟਾ, ਕੋਈ ਨਾ ਕੋਈ ਰਿਜ਼ਲਟ, ਕੋਈ ਨਾ ਕੋਈ ਪ੍ਰਾਪਤੀ ਸਾਨੂੰ ਹੋ ਜੇ। ਬਰਗਾੜੀ ਮੋਰਚਾ ਆਪਾਂ ਦੇਖਿਆ ਲਗਾਤਾਰ 6 ਮਹੀਨੇ ਚੱਲਿਆ, ਹੈ ਨਾ। ਜਦੋਂ ਐਂ ਨਿਰਣਾਇਕ ਮੋੜ 'ਤੇ ਪਹੁੰਚ ਗਿਆ ਸੀਗਾ ਕਿ ਹੁਣ ਕੁਛ ਨਾ ਕੁਛ ਹੋਊਗਾ, ਚਲੋ ਉਦੋਂ ਜੋ ਆਪਾਂ ਨੂੰ ਪਤਾ ਹੀ, ਆਪਾਂ ਵਾਰ ਵਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ, ਪਹਿਲਾਂ ਵੀ ਗੱਲ ਕੀਤੀ ਹੈ ਜੋ ਕੀਤਾ। ਸੋ ਇਸ ਗੱਲ ਲਈ ਮੈਂ ਕਹਿਣਾ ਚਾਹੁੰਦਾ, ਆਪ ਮਹਾਰੇ ਯਾਰ, ਸਾਨੂੰ ਕਹਿਣਾ ਨਾ ਪਵੇ, ਸਾਨੂੰ ਨਾ ਕਹਿਣਾ ਪਵੇ, ਕਿਸੇ ਜੂਨੀਅਰ ਨੂੰ ਨਾ ਕਹਿਣਾ ਪਵੇ। ਜਦੋਂ ਹੀ ਕੋਈ ਪਿੰਡਾਂ ਦੇ ਵਿੱਚ ਹੋ ਕੇ ਆਉਂਦੇ ਨੇ ਤਾਂ ਸਾਨੂੰ ਨਾਲ ਦੀ ਨਾਲ ਜਿਹੜਾ ਉੱਠ ਕੇ ਉਦੋਂ ਆਪਣੀਆਂ ਗੱਡੀਆਂ 'ਤੇ, ਆਪਣੇ ਮੋਟਰਸਾਈਕਲਾਂ 'ਤੇ, ਜੋ ਵੀ ਤੁਹਾਡੇ ਕੋਲ ਸਾਧਨ ਆ, ਲੈ ਕੇ ਨਾਲ ਦੀ ਨਾਲ ਤੁਰ ਪਿਆ ਕਰੋ। ਇਹ ਸਮਝੋ ਕਿ ਕਿਸੇ ਯੂਨੀਅਨ ਦੀ ਨਹੀਂ, ਕਿਸੇ ਇੱਕ ਬੰਦੇ ਦੀ ਨਹੀਂ, ਕਿਸੇ ਕੋਈ ਰਾਜਨੀਤਿਕ ਬੰਦੇ ਦੀ ਨਹੀਂ, ਕਿਸੇ ਸਮਾਜਿਕ ਦੀ ਨਹੀਂ, ਕਿਸੇ ਧਾਰਮਿਕ ਦੀ ਨਹੀਂ। ਲੜਾਈ ਸਾਡੀ ਆ, ਅਸੀਂ ਲੜਨੀ ਆ। ਸੋ ਇਸ ਲਈ ਆਓ ਆਪਾਂ ਇਕੱਠੇ ਹੋ ਕੇ ਸਾਰੇ ਲੜਾਈ ਨੂੰ ਨਿਰਣਾਇਕ ਮੋੜ 'ਤੇ ਲਿਜਾਗੇ। ਨੌਜਵਾਨੀ ਖੁਸ਼ੀ ਦੀ ਗੱਲ ਹੈ ਕਿ ਵੱਡੀ ਗਿਣਤੀ 'ਚ ਆ ਵੀ ਰਹੀ ਹੈ, ਬਹੁਤ ਧਰਨਿਆਂ ਬਜ਼ਾਰਾਂ 'ਚ ਆਪਾਂ ਦੇਖਿਆ ਆ ਰਹੀ ਹੈ। ਸੋ ਲਗਾਤਾਰ ਤਾਂ ਆਪਾਂ ਬਣਾਈ ਰੱਖਣੀਆਂ ਹਨ। ਦੋ ਗੱਲਾਂ ਬਾਈ ਦੀਪ ਉਹਨਾਂ ਦੁਆਰੇ ਫਿਰ ਸਾਂਝੀਆਂ ਕਰੋ। ਬਾਈ, ਗੱਲ ਮੈਂ ਇਹ ਕਰਨੀ ਆ ਵੀ ਕਦੋਂ ਤੱਕ ਮਨਾਵਾਂਗੇ ਅਸੀਂ ਮਾਤਵ ਉਜੜੇ ਹੋਏ ਬਾਗਾਂ ਦਾ। ਧਰਤੀ ਦੀ ਹਿੱਕ ਪਾੜ ਕੇ ਬੀਜਣੇ ਪੈਣਗੇ ਸਾਨੂੰ ਮੁੱਠੀ ਭਰ ਤਾਂ, ਇਹ ਸਾਨੂੰ ਹੀ ਬੀਜਣੇ ਪੈਣੇ ਆ। ਅੱਛਾ, ਹੁਣ ਅਸੀਂ ਚਾਹੇ ਰਾਹਾਂ 'ਤੇ ਰੋੜੇ ਹੀ ਸਹੀ, ਪਰ ਸਿੱਧੇ ਜਾ ਕੇ ਦਿੱਲੀ ਦੇ ਮੱਥੇ 'ਚ ਵੱਜਾਂਗੇ। ਹੁਣ ਇਹ ਗੱਲ ਆ ਜਵਾਨੋ, ਆ ਜਾਓ ਬਾਈ, ਵੰਗਾਰ ਤੁਹਾਡੇ ਲਈ ਆ। ਬਜ਼ੁਰਗਾਂ 'ਤੇ ਤਾਂ ਸਾਨੂੰ ਮਾਣ ਹੈਗਾ ਹੀ ਆ, ਸਾਡੇ ਬਜ਼ੁਰਗਾਂ ਨੇ ਤਾਂ ਸਾਨੂੰ ਬਹੁਤ ਕੁਛ ਦਿੱਤਾ, ਹੁਣ ਗੱਲ ਸਾਡੇ 'ਤੇ ਆ, ਸਾਡੇ ਮੋਢਿਆਂ 'ਤੇ ਆ। ਸੋ ਆ ਜਾਓ ਬਾਈ, ਜੇ ਟਰੈਕਟਰਾਂ 'ਤੇ ਅਸੀਂ ਡੈੱਕ ਸੁਣਨੇ ਆ ਨਾ, ਤਾਂ ਆ ਜਾਓ। ਕਿਤੇ ਨਾ ਹੋਵੇ ਵੀ ਆਹ ਟਰੈਕਟਰ ਵੀ ਖਤਮ ਹੋ ਜਾਣ ਅਤੇ ਆਹ ਡੈੱਕ ਵੀ ਨਾ ਰਹਿਣ ਸਾਡੇ ਕੋਲ, ਮੁੜ ਕੇ ਮਾਣਕ ਚਮਕੀਲੇ ਨਾ ਸੁਣ ਸਕੀਏ, ਮੁੜ ਕੇ ਲਾਭ ਹੀਰੇ ਨਾ ਸੁਣ ਸਕੀਏ। ਮੈਂ ਇਹ ਕਹਿੰਦਾ ਜੇ ਸਾਡੇ ਸੱਭਿਆਚਾਰ ਨੂੰ, ਸਾਡੇ ਹੋਂਦ ਨੂੰ, ਸਾਡੀ ਮਾਂ ਬੋਲੀ ਨੂੰ, ਸਾਡੀ ਜ਼ਮੀਨ ਨੂੰ, ਸਾਡੇ ਪਾਣੀ ਨੂੰ, ਸਾਡੀ ਹਵਾ ਨੂੰ ਜੇ ਤੁਸੀਂ ਸਾਂਭ ਕੇ ਰੱਖਣਾ ਤਾਂ ਬੜਾਈ ਲੜਾਈ ਸਾਡੀ ਆ ਹੁਣ। ਅਤੇ ਜਦੋਂ ਸਾਡੀ ਲੜਾਈ ਹੁੰਦੀ ਆ ਨਾ, ਜਦੋਂ ਇਕੱਠੇ ਹੁੰਦੇ ਹਾਂ, ਫਿਰ ਨਹੀਂ ਅੜਦਾ ਕੋਈ ਸਾਡੇ, ਫਿਰ ਅੜੇ ਸੋ ਝੜੇ ਵਾਲੀ ਗੱਲ ਹੋ ਜਾਂਦੀ ਆ। ਬਸ ਇੰਨੀ ਕੁ ਗੱਲ ਕਰਨੀ ਸੀ ਜੀ। ਅਤੇ ਅਖੀਰ ਦੇ ਉੱਤੇ ਮੈਂ ਇੱਕ ਗੱਲ ਹੋਰ ਖਾਸ ਕਰਕੇ ਜਿਹੜੀ ਮੇਰੇ ਅੱਜ ਹੀ ਧਿਆਨ 'ਚ ਆਈ ਹੈ ਗੱਲ ਮੈਂ ਕਹਿਣੀ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਕੀ ਹੋ ਰਿਹਾ। ਬੀਜੇਪੀ ਨੇ ਪਿੱਛੇ ਜੇ ਮੈਂਬਰਸ਼ਿਪ ਸ਼ੁਰੂ ਕੀਤੀ ਸੀ, ਇਕਾਈਆਂ ਬਣਾਈਆਂ ਹੋਈਆਂ ਨੇ ਇਹਨਾਂ ਦੀਆਂ, ਉਹ ਪਤਾ ਕੱਲ੍ਹ ਸਰੂਰ ਦੇ ਵਿੱਚ ਘੇਰੇ ਵੀ ਗਏ ਰਿਹਾ ਬੀਜੇਪੀ ਵਾਲੇ, ਜਿਹੜੇ ਪ੍ਰਾਪੇਗੰਡਾ ਕਰ ਰਹੇ ਨੇ, ਕਿਸਾਨਾਂ ਨੂੰ ਵੀ ਗੁੰਮਰਾਹ ਕਰ ਰਹੇ ਨੇ ਅਤੇ ਉਹ ਮਜ਼ਦੂਰਾਂ ਨੂੰ ਵੀ ਗੁੰਮਰਾਹ ਕਰ ਰਹੇ ਨੇ ਕਿ ਦੇਖੋ ਜੀ ਇਹਦਾ ਬਿੱਲ ਜਿਹੜਾ ਕਾਨੂੰਨ ਹੈ ਇਹਦਾ ਬਹੁਤ ਖੇਤੀ ਲਈ ਲਾਹੇਵੰਦ ਹੈ, ਕਿਸਾਨਾਂ ਲਈ ਲਾਹੇਵੰਦ ਹੈ, ਉਸ ਭੰਬਲ ਭੂਸੇ 'ਚ ਨਹੀਂ ਆਉਣਾ। ਮੈਂ ਕਹਿੰਦਾ ਡਾਂਗਾਂ ਨੂੰ ਤੇਲ ਲਾ ਲਓ, ਜੇ ਪਿੰਡਾਂ 'ਚ ਆ ਕੇ ਇਹੋ ਜਿਹਾ ਕੋਈ ਪ੍ਰੋਪੋਗੰਡਾ ਕੋਈ ਪ੍ਰਚਾਰ ਕਰਦੇ ਆ ਤਾਂ ਛੱਲ ਦਿਓ, ਹੁਣ ਛੱਲਣੇ ਹੀ ਪੈਣੇ ਆ। ਜਿਵੇਂ ਬਾਈ ਵਾਲੀ ਗੱਲ ਵੀ ਡਾਂਗ ਚੱਕਣੀ ਪੈਣੀ ਆ, ਉਹ ਬਹੁਤ ਸਮਾਂ ਅਸੀਂ ਲੰਘਾ ਲਿਆ ਇਹਨਾਂ ਨੇ, ਦੇਖ ਇਹਨਾਂ ਨੇ ਮੂੰਹ ਨਹੀਂ ਦੇਖਦਿਆਂ ਨੂੰ, ਪਤਾ ਕੀ ਕਰ ਰਿਹਾ। ਦੂਜੀ ਗੱਲ ਇਹ ਕੀ ਕਹਿੰਦੇ ਆ, ਮੈਂ ਖਾਸ ਗੱਲ ਇੱਥੇ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ, ਸਾਡਾ ਵਰਗ ਆ, ਦਲਿਤ ਭਾਈਚਾਰਾ, ਸਦੀਆਂ ਤੋਂ ਵਿਚਾਰੇ ਦੱਬੇ ਕੁਚਲੇ ਹੋਏ ਲੋਕ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਧਿਆਨ ਨਾਲ ਉਹ ਗੱਲ ਸੁਣਨ।
ਉਹਨਾਂ ਨੂੰ ਇੱਕ ਗੱਲ ਜਾ ਕੇ ਇਹ ਕਹਿ ਰਹੇ ਨੇ ਕਿ ਦੇਖੋ ਜੀ ਤੁਹਾਡੇ ਮੋਦੀ ਨੇ 2000 ਰੁਪਇਆ ਖਾਤੇ 'ਚ ਪਾਤਾ ਜੀ, ਤੁਹਾਨੂੰ ਸਿਲੰਡਰ ਮੁਫਤ ਮਿਲ ਗਿਆ ਜੀ, ਤੁਹਾਨੂੰ ਆਹ ਆਟਾ ਦਾਲ ਮੁਫਤ ਮਿਲ ਗਿਆ ਜੀ, ਤੁਹਾਨੂੰ ਮੋਦੀ ਐਂ ਕਰ ਦੂ, ਮੋਦੀ ਐਂ ਕਰ ਦੂ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਆਪਣੇ ਆਪ ਨੂੰ ਸਵਾਲ ਪੁੱਛੋ, ਆਪਣੀ ਜ਼ਮੀਰ ਨੂੰ, ਆਪਣੀ ਆਤਮਾ ਨੂੰ ਸਵਾਲ ਪੁੱਛੋ ਕਿ ਕੀ ਤੁਸੀਂ ਵੀ ਆਪਣੇ ਬਾਪ ਦਾਦਿਆਂ ਵਾਂਗ ਮੰਗਤੇ ਭਿਖਾਰੀ ਬਣਨਾ ਚਾਹੁੰਦੇ ਆ, ਉਹਨਾਂ ਵਾਂਗ ਹੀ ਗਰੀਬੀ ਹੰਢਾਉਣਾ ਚਾਹੁੰਦੇ ਆ, ਇਹ ਗੁਰਬਤ ਦੀ ਜ਼ਿੰਦਗੀ ਹੰਢਾਉਣਾ ਚਾਹੁੰਦੇ ਆ, ਸਦੀਆਂ ਤੋਂ ਲੈ ਕੇ ਘੱਟਾ ਢੋਣ ਦੀ ਜਿਹੜੀ ਸਾਡੇ ਤੁਹਾਡੇ ਜੂੜਾ ਪਿਆ ਹੋਇਆ ਉਹੀ ਚਾਹੁੰਦੇ ਆ? ਇਹ ਤਾਂ ਉੱਥੇ ਉਹੀ ਆ ਨਾ ਕਿ ਇਹ ਸਿਰਫ ਸਾਨੂੰ ਇੱਥੇ ਹੀ ਰੱਖ ਰਹੇ ਨੇ ਕਿ ਅਸੀਂ ਤੁਹਾਨੂੰ ਸਿਲੰਡਰ ਦੇ ਤਾ ਜੀ, ਤੁਹਾਨੂੰ ਆਟਾ ਦਾਲ ਸਕੀਮ ਦੇ ਤੀ ਜੀ, 2000 ਰੁਪਇਆ ਖਾਤੇ 'ਚ ਪਵਾਤਾ ਜੀ। ਤਾਂ ਪਰ ਮੈਂ ਕਹਿੰਦਾ ਜਿਹੜੀ ਨਵੀਂ ਸਿੱਖਿਆ ਨੀਤੀ ਆਈ ਹੈ ਉਹ ਸਿੱਖਿਆ ਨੀਤੀ ਇੰਨੀ ਖਤਰਨਾਕ ਲੈ ਕੇ ਆਈ ਹੈ, ਜਿਹੜਾ ਮੱਧ ਵਰਗ ਹੈ ਉਹਦੇ ਦੀ ਪਹੁੰਚ ਤੋਂ ਬਾਹਰ ਹੈ, ਕੋਹਾਂ ਦੂਰ ਕਰਤੀ, ਜਿਹੜੀ ਹਾਇਰ ਐਜੂਕੇਸ਼ਨ, ਉੱਚੀ ਵਿੱਦਿਆ, ਜਿਹੜੀ ਪੜ੍ਹਾਈ ਹੈ ਸਾਡੀ, ਅਤੇ ਆਮ ਬੰਦੇ ਦੀ ਤਾਂ ਪਹੁੰਚ ਉਹ ਰਹਿਣੀ ਨਹੀਂ। ਜਦੋਂ ਤੁਹਾਡੇ ਕੋਲ ਇਹ ਭਰਾਵੋ ਆਉਂਦੇ ਨੇ ਨਾ ਕਿ ਹਾਂ ਸਿਲੰਡਰ ਆ ਗਿਆ ਜੀ, ਅਤੇ ਆਹ ਆਪਣਾ ਤੁਹਾਡੇ ਕੋਲ ਆ 2000 ਰੁਪਇਆ, ਉਹਨਾਂ ਨੂੰ ਪੁੱਛੋ ਕਿ ਜਿਹੜੀ ਸਿੱਖਿਆ ਸਾਨੂੰ ਕਿਉਂ ਨਹੀਂ ਦੇ ਰਹੇ, ਸਾਡਾ ਕੀ ਮਨ ਨਹੀਂ ਕਰਦਾ? ਅਸੀਂ ਵੀ IPS ਬਣ ਗਏ, ਅਸੀਂ ਵੀ IAS ਬਣ ਗਏ, ਅਸੀਂ ਵੀ PhDਆਂ ਕਰ ਗਏ, ਅਸੀਂ ਵੀ MBS ਕਰਕੇ ਡਾਕਟਰ ਬਣੀਏ। ਤਾਂ ਉਦੋਂ ਇਹ ਸਵਾਲ ਪੁੱਛਿਆ ਕਰੋ। ਦੁੱਖ ਹੁੰਦਾ ਕਿ ਜਦੋਂ 10x10 ਦਾ ਕਿਸੇ ਗਰੀਬ ਦਾ ਘਰ ਹੁੰਦਾ ਅਤੇ ਘਰ ਜਾ ਕੇ ਬੈਠਦੇ ਹਾਂ ਨਾ, ਅਤੇ ਉਹਦਾ ਮਾਂ ਜਾਂ ਪਿਓ ਬਿਮਾਰ ਮੰਜੇ 'ਤੇ ਪਿਆ ਬਿਲਕਦਾ ਹੁੰਦਾ, ਅਤੇ ਉਹ ਇਲਾਜ ਕਰਾਉਣ ਯੋਗ ਦੇ ਪੈਸੇ ਨਹੀਂ ਹੁੰਦੇ, ਕੀ ਉਹ 2000 ਨਾਲ, ਕੀ ਉਹ ਸਿਲੰਡਰ ਨਾਲ ਉਹਨਾਂ ਦੀ ਜ਼ਿੰਦਗੀ ਸੁਧਰ ਸਕਦੀ ਆ? ਜ਼ਿੰਦਗੀ ਤਾਂ ਸੁਧਰੂਗੀ ਜੇ ਆਪਣੇ ਹੱਕਾਂ ਲਈ ਲੜਨਾ ਸ਼ੁਰੂ ਕਰੋਗੇ, ਸੰਘਰਸ਼ ਸ਼ੁਰੂ ਕਰੋਗੇ, ਇਹਨਾਂ ਦੇ ਬਰਾਬਰ ਦੇ ਹੱਕ ਮੰਗੋਗੇ। ਮੈਂ ਇੱਕ ਵਾਰੀ ਬਹੁਤ ਵਾਰੀ ਗੱਲ ਸੁਣਾਉਂਦਾ ਨਾ, ਆਮ ਤੌਰ 'ਤੇ ਪਿੰਡਾਂ ਦੇ ਵਿੱਚ ਕਈ ਵਾਰੀ ਬੋਲਣ ਜਾਈਦਾ, ਆਹੀ ਮੱਥਾ ਮਾਰੀਦਾ ਲੋਕਾਂ ਤੋਂ ਕਿ ਇਹਨਾਂ ਤੋਂ ਸਕੂਲ ਮੰਗੋ ਜਿੱਥੇ ਇਹਨਾਂ ਦੇ ਜਵਾਕ ਪੜ੍ਹਦੇ, ਉੱਥੇ ਕਹੋ ਸਾਡੇ ਵੀ ਜਵਾਕ ਉੱਥੇ ਪੜ੍ਹਨ, ਇਹਨਾਂ ਤੋਂ ਹਸਪਤਾਲ ਮੰਗੋ ਜਿੱਥੇ ਮਾੜਾ ਜਿਹਾ ਕਹਿੰਦਾ ਢਿੱਡ ਦੁਖਦਾ ਉੱਥੇ ਪਹੁੰਚ ਜਾਂਦੇ, ਸਾਡੇ ਕੋਲ ਕਿਉਂ ਨਹੀਂ ਉਹ ਸਹੂਲਤਾਂ ਹੈਗੀਆਂ? ਪਰ ਅਸੀਂ ਉੱਥੇ ਹੀ ਖੜ ਜਾਂਦੇ ਹਾਂ ਆਟੇ ਦਾਲਾਂ ਮਗਰ, ਸਿਲੰਡਰਾਂ ਮਗਰ, 2000 ਰੁਪਈਆਂ ਮਗਰ। ਭਰਾਵੋ ਇਹ ਤੁਹਾਨੂੰ ਬਹੁਤ ਗੁੰਮਰਾਹ ਕਰਨ ਪ੍ਰਚਾਰ ਹੋਣਾ, ਬਹੁਤ ਤੁਹਾਨੂੰ ਸ਼ਲਾਹ ਵਿੱਚ ਲਿਆਂਦਾ ਜਾਣਾ। ਹੁਣ ਆਪਾਂ ਕਿਸੇ ਸਲਾਹ ਵਿੱਚ ਬਹਿਕਾਵੇ 'ਚ ਨਹੀਂ ਆਉਣਾ, ਜੇ ਆਉਂਦੇ ਨੇ ਤਾਂ ਨੌਜਵਾਨ ਮੁੰਡਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਨਿਗਾਹ ਰੱਖੋ ਕਿ ਰਾਤ ਨੂੰ ਵੀ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ, 5-10 ਇਕੱਠੇ ਕਰਕੇ ਕਿਸਾਨਾਂ ਨੂੰ ਜਾਂ ਦਲਿਤ ਭਾਈਚਾਰੇ ਦੇ ਲੋਕਾਂ ਨੂੰ, ਤਾਂ ਉੱਥੇ ਵੀ ਇਹਨਾਂ ਨੂੰ ਘੇਰ ਕੇ ਇਹਨਾਂ ਨੇ ਡਾਂਗ ਫੇਰੋ, ਠੀਕ ਹੈ ਜੀ? ਅਤੇ ਬਾਕੀ 25 ਨੂੰ ਮੇਰਾ ਵੀਰ ਮੈਂ ਅਖੀਰ 'ਤੇ ਕਹਿਣਾ ਚਾਹੁੰਦਾ, 25 ਨੂੰ ਆਪਾਂ ਸਮੇਂ ਨਾਲ ਪਹੁੰਚ ਗਏ ਸ਼ੰਭੂ ਬਾਰਡਰ 'ਤੇ, ਕਿਉਂਕਿ ਥਾਂ ਥਾਂ ਜਾਮ ਹੋਣੇ ਆ, ਫਿਰ ਪਹੁੰਚਿਆ ਨਹੀਂ ਜਾਣਾ, ਮੁਸ਼ਕਲ ਹੋਜੂ, ਰਾਹ 'ਚ ਫਸ ਜਾਓਗੇ, ਫਿਰ ਆਸੇ ਪਾਸੇ ਵੀ ਪਿੰਡਾਂ ਵਿੱਦੀ ਆਓਗੇ, ਲੇਟ ਹੋ ਜਾਓਗੇ। ਤਾਂ ਇਸ ਕਰਕੇ ਮੈਂ ਬੇਨਤੀ ਕਰਦਾ ਕਿ 10:30-11 ਵਜੇ ਨੂੰ ਅਖੀਰ ਕੋਈ ਦੂਰਲਾ 12 ਵਜੇ ਨੂੰ ਆ ਜਾਇਓ ਉੱਥੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।